ਹਾਈ एवरीवन, ਅੱਜ ਡਿਸਕਸ ਕਰਦੇ ਹਾਂ ਡਿਫਰੈਂਸ ਬਿਟਵੀਨ ਇਨ ਐਂਡ ਐਟ। ਇਹਨਾਂ ਤਾਂ ਆਪਾਂ ਨੂੰ ਪਤਾ ਹੈ ਕਿ ਇਨ ਐਂਡ ਐਟ ਦੋਨੋਂ ਪਲੇਸ ਵਾਸਤੇ ਯੂਜ਼ ਹੁੰਦੇ ਨੇ, ਬਟ ਵੇਅਰ ਟੂ ਯੂਜ਼ ਇਨ ਐਂਡ ਵੇਅਰ ਟੂ ਯੂਜ਼ ਐਟ। ਜਦੋਂ ਵੀ ਆਪਾਂ ਇੱਕ ਲਾਰਜ ਜੀਓਗ੍ਰਾਫੀਕਲ ਏਰੀਆ ਦੀ ਗੱਲ ਕਰਦੇ ਹਾਂ ਉਦੋਂ ਆਪਾਂ ਯੂਜ਼ ਕਰਦੇ ਹਾਂ ਇਨ। ਫॉर एग्जांपल ਵਿਦ ਕੰਟਰੀ, ਸਟੇਟ ਔਰ ਸਿਟੀ। एग्जांपल ਸੈਂਟੈਂਸ ਲੈਂਦੇ ਹਾਂ, ਆਈ ਲਿਵ ਇਨ ਇੰਡੀਆ, ਆਈ ਲਿਵ ਇਨ ਪੰਜਾਬ। ਸੋ ਇੱਥੇ ਆਪਾਂ ਹਮੇਸ਼ਾ ਇਨ ਯੂਜ਼ ਕਰਦੇ ਹਾਂ। ਸੈਕਿੰਡ, ਜਦੋਂ ਵੀ ਕਿਸੇ ਵੀ ਰੈਸਟੋਰੈਂਟ, ਕਿਸੇ ਵੀ ਆਰਗੇਨਾਈਜੇਸ਼ਨ ਦੇ ਮਲਟੀਪਲ ਲੋਕੇਸ਼ਨਸ ਹੈ ਉਦੋਂ ਵੀ ਆਪਾਂ ਇਨ ਯੂਜ਼ ਕਰਦੇ ਹਾਂ। ਲੈਟਸ ਟੇਕ ਐਨ ਐਗਜ਼ਾਮਪਲ, ਤੁਹਾਨੂੰ ਕੋਈ ਪੁੱਛਦਾ ਹੈ ਕਿ ਵੇਅਰ ਡੂ ਯੂ ਵਰਕ, ਦੈਨ ਯੂ ਸੇ ਆਈ ਵਰਕ ਇਨ ਇਨਫੋਸਿਸ। ਤੁਸੀਂ ਉੱਥੇ ਇਨ ਯੂਜ਼ ਕਰ ਸਕਦੇ ਹੋ। ਆਲਰਾਈਟ, ਸੋ ਕਮਿੰਗ ਔਨ ਟੂ ਐਟ, ਆਈ ਥਿੰਕ ਮੋਸਟ ਆਫ ਅਸ ਆਲਰੇਡੀ ਨੋ ਕਿ ਆਪਾਂ ਐਟ ਟਾਈਮ ਵਾਸਤੇ ਯੂਜ਼ ਕਰਦੇ ਹਾਂ। ਫॉर एग्जांपल, ਆਈ ਵਿਲ ਗੋ ਟੂ ਜਿਮ ਐਟ 7 PM ਔਰ ਆਈ ਵਿਲ ਰੀਚ ਸਕੂਲ ਐਟ 9 AM। ਬਟ ਕਨਫਿਊਜ਼ਨ ਆਉਂਦੀ ਹੈ ਜਦੋਂ ਆਪਾਂ ਐਟ ਨੂੰ ਪਲੇਸ ਨਾਲ ਯੂਜ਼ ਕਰਨਾ ਹੈ। At is always used ਜਦੋਂ ਆਪਾਂ ਗੱਲ ਕਰਦੇ ਹਾਂ small geographical area. For example, I am at the softy corner, I am at the gym, I am at the railway station. So ਉਦੋਂ ਆਪਾਂ at use ਕਰਦੇ ਹਾਂ। ਜਾਂ ਫਿਰ also for a particular destination and which is smaller in size as compared to a bigger area. Let's say I am at the railway station in Mohali. So railway station ਦੇ ਅੱਗੇ at ਲੱਗ ਗਿਆ ਕਿਉਂਕਿ comparatively ਬਹੁਤ small ਹੈ size ਦੇ ਵਿੱਚ as compared to Mohali. Thank you so much for watching this video. Keep learning.